वीडियो शुरू करने से पहले अगर आप हमारे चैनल सुपर व्लॉगर्स एंड फूड पर न्यू हैं तो प्लीज़ इसे सब्सक्राइब कर लें और साथ लगे बेल आइकन को भी प्रेस कर लें ताकि आप हमारी कोई भी अपडेट मिस ना कर सकें। बिस्मिल्लाहिर्रहमानिर्रहीम, अस्सलाम वालेकुम व्यूअर्स, क्या हाल चाल है। तो कल असीं लैके आंदा सीगा ਜਿਹੜਾ ਵਿੰਡੋ ਰੈਗੂਲੇਟਰ। तो ਅੱਜ ਤੁਹਾਨੂੰ ਪਾ ਕੇ ਦੱਸਦੇ ਹਾਂ ਕਿ ਕਿੱਦਾਂ ਪੈਂਦਾ ਹੈਗਾ ਵਾ। ਤੇ ਚਲੋ ਵੀਡੀਓ ਸਟਾਰਟ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਤੋਂ। ਅੱਛਾ ਜੀ, ਆਹ ਹੈਗੀ ਸਾਡੀ ਕਰੋਲਾ ਜਿਹੜੀ ਸ਼ਰਾਦੀ ਆ। ਤੇ ਇਹਦਾ ਖੋਲਦੇ ਪੈਨਲ ਆਪਾਂ ਇਹਦਾ ਡੋਰ ਦਾ ਸਾਰਾ। ਤੇ ਵਿੰਡੋ ਰੈਗੂਲੇਟਰ ਜਿਹੜਾ ਤੁਹਾਨੂੰ ਦਿਖਾਇਆ ਸੀ ਕੱਲ ਵੀ, ਆਹ ਇਹਦਾ ਵਿੰਡੋ ਰੈਗੂਲੇਟਰ ਆ। ਚਲੋ ਕੰਮ ਸ਼ੁਰੂ ਕਰਦੇ ਹਾਂ ਹੁਣ। ਚਲੋ ਜੀ, ਕਣਕ ਸਾਫ ਸ਼ੁਰੂ ਹੁੰਦੀ ਅੱਜ ਦੀ ਵੀਡੀਓ। ਪਹਿਲੋਂ ਆ ਫੱਟਾ ਪੱਟ ਲੈਣਾ ਉਤਲਾ, ਸਵਾਰ ਕੇ ਤਾਰਾਂ ਤੂਰਾਂ ਤੋੜ ਦੇਣੀਆਂ ਸਾਰੀਆਂ। ਅੱਛਾ ਜੀ, ਮੇਰੇ ਕੋਲ ਇੱਦਾਂ ਦਾ ਕੋਈ ਟੂਲ ਸੈੱਟ ਵੀ ਹੋਣਾ ਚਾਹੀਦਾ ਨਾਲ। पेचकस कितना बनाना ਕਿਹੜਾ ਲੈਣਾ ਭਲਾ? 4 मूँह का। ਖੋਲ੍ਹਿਆ ਆਪਾਂ ਤੇ ਹੁਣ ਪੱਟਣ ਦੀ ਕੋਸ਼ਿਸ਼ ਆ। ਕਿਧਰੋਂ ਪੱਟ ਹੁੰਦਾ ਇਹ? मेरे देखने से बहुत थल्ले बट ਜਾਂ ਸਕਰੂ ਜਿਹੜਾ ਹੋਰ ਲੱਗਾ और स्क्रू है नहीं कितने ये ਇਹਦੇ 'ਚ ਨਹੀਂ ਲੱਗਾ? ਇੱਥੇ ਆ ਦੇ ਇੱਥੇ ਲੱਗਾ ਹੋਣਾ ਇਹਦੇ ਆ ਫੱਟੀ ਕੱਢ ਕੇ। ये इतने भी होता। ਅੱਛਾ, ਇਹ 2 ਸਕਰੂ ਖੋਲ੍ਹਿਆ ਲੇਕਿਨ ਤੀਸਰਾ ਹਿਡਨ ਸਕਰੂ ਸੀਗਾ, ਪਤਾ ਨਹੀਂ ਕਿੱਥੇ ਲੁਕਿਆ ਬੈਠਾ। ਉਹਨੂੰ ਅਕਸਰ ਹੀ ਮਸਲਾ ਇਹਨਾਂ ਗੱਡੀ ਨੂੰ ਆ ਜਾਂਦਾ ਜਦੋਂ 15-16 ਸਾਲ ਜਾਂ 10-12 ਸਾਲ ਪੁਰਾਣੀਆਂ ਹੋ ਜਾਂਦੀਆਂ। ਵਿੰਡੋ ਉੱਪਰ ਥੱਲੇ ਜਾ ਕੇ ਸਰਵਿਸ ਵਾਵਾ ਹੋ ਜਾਂਦੀ ਇਹਨਾਂ ਦੀ ਵਿੰਡੋਆਂ ਦੀ। ਤੇ ਇਸ ਕਰਕੇ ਇਹਨੂੰ ਮਸਲਾ ਵੀ ਇਹ ਪੈ ਜਾਂਦਾ ਵਿੰਡੋਆਂ ਦਾ। ਕਾਮਨ ਮਸਲਾ ਵਾ, ਲੇਕਿਨ ਪਾਰਟਸ ਮਿਲਣੇ ਬਹੁਤ ਮੁਸ਼ਕਿਲ ਹੋ ਜਾਂਦੇ ਇਹਨਾਂ ਦੇ। ਫਿਰ ਵੀ ਅਸੀਂ ਲੱਭ ਲਿਆਂਦਾ ਜਾ ਕੇ 20-25 ਮਿੰਟ ਦੀ ਡਰਾਈਵ ਤੋਂ। ਫਿਲਹਾਲ ਵੀ ਅੜੀ ਕਰਦਾ ਪਿਆ ਵਾ, ਲੇਕਿਨ ਖਿੱਚ ਲਿਆ ਸੀ ਫੱਟਾ ਇਹਦਾ। ਹਲੋ ਜੀ, ਆਹ ਜਗਾੜੇ ਦਾ ਅੰਦਰਲਾ ਸਾਰਾ ਇਹ ਲਾਉਣਾ ਪੈਣਾ ਹੁੰਦਾ ਮੇਰਾ ਖਿਆਲ ਦਿਖਾਓ ਦੇ ਪੰਨੇ ਲੈ ਚੁੱਕਿਆ ਨਵੀਂ 0 ਮੀਟਰ ਦੇ। ਸਾਲਾ ਟੇਪਾਂ ਵੀ ਲਾਉਣਾ ਮੇਰੇ ਦੇਖਣੇ ਤੋਂ। ਸਾਲਾ ਟੇਪ ਲਾ ਦੇ। ਹਾਂ, ਦੇਖ ਸਕਦੇ ਆ ਕਿ ਸਾਲਾ ਟੇਪਾਂ ਲਾਈਆਂ ਹੋਈਆਂ ਸੀਗੀਆਂ ਕਿ ਵਿੰਡੋ ਥੱਲੇ ਨਾ ਡਿੱਗੇ ਵਗੈਰਾ। ਤੇ ਸਾਲਾ ਟੇਪਾਂ ਆਪਾਂ ਲਾ ਦਿੰਦੇ ਇਹਦੀਆਂ ਹੁਣ, ਕਿਉਂਕਿ ਜਦੋਂ ਰੈਗੂਲੇਟਰ ਹੀ ਨਵਾਂ ਪੈ ਜਾਣਾ ਤਾਂ ਫਿਰ ਹੀ ਕਿਸੇ ਹੋ ਸਕਦਾ। ਲੇਕਿਨ ਘੱਟ ਟਰਾਈ ਇਹਨੂੰ ਉਹੀ ਬੰਦਾ ਕਰੇ ਜਿਹਨੂੰ ਆਉਂਦਾ ਹੋਵੇ ਕੋ ਮਾੜਾ ਮੋਟਾ। ਉਹ ਨਾ ਕਰੇ ਕਿ ਜਿਹੜਾ ਜ਼ਿਆਦਾ ਖਰਾਬ ਕਰ ਲਵੇ ਵਾਧੂ ਦਾ। ਕਿਉਂ ਵੀ ਬਿਲਕੁਲ ਇਦਾਂ ਹੀ। ਇਹਦੇ ਟਰਾਈ ਕਰਨ ਲਈ ਨਾ ਸ਼ੁਰੂ ਤੋਂ ਪਤਾ ਹੋਣੀ ਚਾਹੀਦੀ। ਹਲੋ ਦੇਖ ਲਓ, ਸਾਲਾ ਟੇਪ ਲਾਈ ਤਾਂ ਵਿੰਡੋ ਆਟੋਮੈਟਿਕ ਥੱਲੇ ਆ ਗਿਆ। ਬਸ ਬਹੁਤਾ ਨਾ ਥੱਲੇ ਕਰੋ, ਆਪਾਂ ਸਕਰੂ ਖੋਲਣਾ ਇੱਥੋਂ। अच्छा टोटल ਜਿਹੜੇ ਅੰਦਰ ਆ ਗੋਲਡਨ ਸਾਈਡ ਤੇ 2 ਨਟ ਆ। ਇੱਥੇ ਨਟ 2 ਨਟ ਪਹਿਲਾਂ ਖੋਲ ਲਿਆ, 4 ਨਟ ਟੋਟਲ ਆ ਜੀ ਇਹਦੇ ਵਿੱਚ। ਦੇਖ ਸਕਦੇ ਆ 5 ਮਾਡਲ ਗੱਡੀ ਆ ਕਰੋਲਾ ਦੀ।
लेकिन संबड़े जापान का मेड इन आयरलैंड से छोई हुई है ये ते पहली इसी शीट पट्टी है यही अगर अपने मुल्क च होंदी तो इहदा कुछ भी नहीं सी होना अंदरले बंदे। स्क्रू बहुत ज़्यादा है खोलन लगे ध्यान ना खोलना कि विच स्क्रू सैट नहीं लेना बस बाद इत्थों निकलना नहीं गा स्पीकर भी खोलना पै सकदा। अच्छा विंडो तक रख लो हुण। हाँ विंडो तक रख लो विंडो खाली है हुण विंडो सारा थल्ले भी खाली शायद विंडो निकलना ही ना हो फिर। मिशन सक्सैसफुल। हाँ नवे वाला है जेड़ा ये नवे है जी। एक स्क्रू में मड़ा जिहा फसा लवां आ दो सिल्वर वाले स्क्रू ਇਹਦੇ ਅੰਦਰ ਦੇ ਆ ਇਹ ਵੀ ਧਿਆਨ ਰੱਖਿਓ। ਇਹਨਾਂ ਦਾ ਫਰਕ ਇਹ ਹੈ ਕਿ ਥੋੜੇ ਥੋੜੇ ਲੰਮੇ ਆ ਕਿਉਂਕਿ ਇਹਦੇ ਵਿੱਚ ਪਲਾਸਟਿਕ ਦੀਆਂ ਗੱਟੀਆਂ ਵੀ ਹਨ ਨਾਲ। बहुत ज़्यादा टाइट नहीं करांगे हले क्योंकि आप दूसरा भी स्क्रू पहले बता लेंगे। मौसम ही अजदा बहुत प्यारा बारिश आने वाली है तो उन्होंने पता साडा काम खत्म हो जाए तो फिर गल स्क्रू लग गया। देख सकते हैं आड़ा छोटा है गंडा या छोटा ये इत्थे फसना बड़े स्क्रू ने ला दियो वरना गांव कोई प्रॉब्लम होगी अगर स्क्रू लाउण दे विच। चलो जी वीडियो साडा गया बाद छड़ सकते हैं लेकिन छड़ना नहीं है की पता होंगे स्क्रीन साडी टुटी खड़ोती हो। भाई से बहुत मेहनत ना लगे हुए हैं तो होपफुली कि साड़ा काम जड़ा सक्सेस आ जाए। औखे स्क्रू खोले हुए थे वो टाइट हो रहा है जी हुण। हेलो जी टाइट करते भाई से इन्ने स्क्रू सारे सब दिए एक थोड़ा जिहा फसा के देख लेना एक साला दूसरा बाद साला औखा काम एडा कोई नहीं गा वैसे थोड़ी टेक्निक आ जिन्हों समझते चाहे वो कर सकता वा जो नहीं आवे तो वो नहीं कर सकता। चुप करके मैकेनिक को ले जाओ चुप करके मैकेनिक को ले जाओ डेंटर को ले जाओ। होर तुसीं स्क्रीन भी तोड़ोगे तो काम वाधूरा वधा लोगे ਤੇ ਬੰਦੇ ਤੁਹਾਡੇ ਕੋਲ 3 ਹੋਣਾ ਜ਼ਰੂਰੀ ਹੈ ਇੱਕ ਸਕਰੀਨ ਫੜਨ ਨੂੰ ਇੱਕ ਵਿੰਡੋ ਫਿਕਸ ਕਰਨ ਨੂੰ ਤੀਜਾ ਕੈਮਰੇ ਲਈ।
ਹੁਣ ਨਹੀਂ ਕਿਤੇ ਵੀ ਜਾਂਦਾ ਇਹ, ਕਿਉਂਕਿ ਸਕਰੂ ਸਾਰੇ ਲੱਗਦੇ ਜਾਂਦੇ। ਤਾਨ ਕਰੋ ਥੋੜਾ ਜਿਹਾ ਤਾਨ। ਜਦੋਂ ਵਿੰਡੋ ਠੀਕ ਆ ਗਿਆ ਸਕਰੂ ਸਾਰੇ ਆਪੇ ਲੱਗਦੇ ਜਾਣੇ, ਸਰਾਖ ਸਿੱਧੇ ਹੁੰਦੇ ਜਾਣੇ। ਅੱਛਾ ਜੀ, ਸੈਲਫ ਮਾਰ ਕੇ ਦੇਖਦੇ ਹਾਂ ਗੱਡੀ ਨੂੰ ਕਿ ਮੈਨੂੰ ਰੰਗ ਵੀ ਲਾਈ ਸਾਡੀ ਕਿ ਨਹੀਂ ਲਾਈ ਹੈਗੀ। ਚਲਾਓ। ਮੋਟਰ ਨਹੀਂ ਚੱਲਦੀ। बिल्कुल ओके है। जो विंडो ऊपर नीचे होंदा देख लिया, बिल्कुल ओके है, परफेक्ट है। जो इन्हें ऊपर जाना ना थोड़ा जिहा परली साइड नूं टाइट करना ताकि हवा ना आवे। तो तुसीं देखो जो फुल ऊपर जाऊगा देखो टाइट करदा कि मैं कैमरामैन नूं रिक्वेस्ट करूँगा कि अगली साइड तो जाके ना इन्हूं सवार के दिखा दे कि किद्दां टाइट हुंदा। तुसीं माड़ा थल्ले उत्ते करिओ इहनूं। हुण दोबारा फुल ऊपर जाण दिओ। ਇਹ ਦੇਖਿਓ ਇੱਥੇ ਆਣ ਕੇ ਟਾਈਟ ਹੋਏਗਾ, ਇਹ ਟਾਈਟ ਹੋ ਗਿਆ। ਹੁਣ ਦੁਬਾਰਾ ਗੱਡੀ 'ਚ ਹਵਾ ਨਹੀਂ ਆਊਗੀ, ਸਾਊਂਡ ਪ੍ਰੂਫਿੰਗ ਕਰ ਦਿਓ। ਮਿਸ਼ਨ ਸਾਡਾ ਹੋ ਗਿਆ ਕਾਮਯਾਬ, ਫਤਿਹ ਹੋ ਗਿਆ ਸੀ। ਤੇ ਬਹੁਤ ਬਹੁਤ ਮਿਹਰਬਾਨੀ ਭਾਈ ਜ਼ੇਬ ਦੀ ਕਿ ਸਾਡੀ ਹੈਲਪ ਵੀ ਕੀਤੀ, ਕੰਮ ਸਾਨੂੰ ਕਰਕੇ ਦਿੱਤਾ। ਆ ਲੈ ਇਹਨੂੰ ਇੱਥੇ ਹੈ ਨਹੀਂ ਕੋਈ ਸ਼ੈਫ ਟੇਪ ਟੂਪ ਇੱਥੇ ਲਾ ਦਈਏ ਮੜੀ। ਇਹਨੂੰ ਵੈਸੇ ਕੱਢ ਦਿੰਦਾ ਦਰੀ ਇਹਨੂੰ ਵਿੱਚੋਂ। ਨਹੀਂ ਇਹ ਦਰੀ ਜੀ ਨੇ ਤਾਂ ਸਾਊਂਡ ਪ੍ਰੂਫਿੰਗ ਕੀਤੀ ਹੈ, ਲੋਕੀ ਪੈਸੇ ਦੇ ਕੇ ਲਵਾ ਕੇ ਲਿਆਉਂਦੇ ਆ। ਦੇਖ ਸਕਦੇ ਆ ਸਵਿਚ ਤੋਂ ਵੀ ਵਿੰਡੋ ਉੱਪਰ ਨੀਚੇ ਜਾ ਰਿਹਾ। ਤੇ ਸਾਡੀ ਤਾਂ ਭਾਈ ਦਵਾਈ ਆ, ਕਿਸੇ ਭੈਣ ਭਰਾ ਦਾ ਜਾਂ ਕਿਸੇ ਦਾ ਵਿੰਡੋ ਖਰਾਬ ਹੋਵੇ ਉਹਨੂੰ ਚੇਤ ਅਗਰ ਆਉਂਦਾ ਹੋਵੇ ਘਰ ਫਿਕਸ ਕਰ ਲਵੇ, ਨਾ ਕਰੇ ਕਿਉਂਕਿ ਵੱਡਾ ਮਸਲਾ ਹੋ ਸਕਦਾ। ਵਿੰਡੋ ਤੁਸੀਂ ਤੋੜ ਵੀ ਸਕਦੇ ਆ, ਆਪਦਾ ਜਿਹੜਾ ਕੱਚ ਹੁੰਦਾ ਵਾ। ਤੇ ਮਕੈਨਿਕਲ ਹੈ ਜੋ, ਤੇ ਜੇਕਰ ਕਰ ਸਕਦੇ ਤਾਂ ਫਿਰ ਘਰ ਕਰ ਲਓ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। लेकिन सानू कमेंट करके दस दियो। लेकिन साड़ा स्टाइल सानू चंगा लगे कि नहीं विंडो चेंज करने का। ना भी दुआओं में याद रखें हमको। भाई मुदस्सर हुसैन को दें इजाज़त।
तो अल्लाह हाफिज़।